ਅਗਰ ਤੁਸੀਂ ਨੋਰਮਲ ਡੋਰਬੈਲ ਨੂੰ ਰਿਪਲੇਸ ਕਰਕੇ ਕੋਈ ਵਧੀਆ ਵੀਡੀਓ ਡੋਰ ਫੋਨ ਦੇਖ ਰਹੇ ਆ ਤਾਂ ਉਹਦੇ ਲਈ ਬੈਸਟ ਆਪਸ਼ਨ ਹੈਗੀ ਆ ਪੈਨਾਸੋਨਿਕ IPVS VDP, ਜਿਹੜੀ ਤੁਹਾਡੇ ਸਾਹਮਣੇ ਸਕਰੀਨ 'ਤੇ ਹੈ। ਇਹਦੀ ਇਹ ਅੰਦਰ ਇੱਕ ਸਕਰੀਨ ਲੱਗਦੀ ਹੈ ਜਿਹਦੇ ਵਿੱਚ ਤੁਹਾਨੂੰ ਸਾਰੀ ਕਾਲਿੰਗ ਵਗੈਰਾ ਸਾਰਾ ਕੁਛ ਇਹਦੇ ਪਰ ਅਵੇਲੇਬਲ ਮਿਲਦਾ ਹੈ। ਜਿਹੜੀ ਬੈਲ ਇਹਦੇ ਪਰ ਤੁਹਾਨੂੰ ਸੁਣੇਗੀ, ਜਿਹੜੀ ਕਾਲਿੰਗ ਇਹਦੇ ਪਰ ਆਏਗੀ, ਸੇਮ ਕਾਲਿੰਗ ਤੁਹਾਨੂੰ ਤੁਹਾਡੇ ਫ਼ੋਨ 'ਤੇ ਆਏਗੀ। ਤੁਹਾਡੀ ਐਬਸੈਂਟ ਦੇ ਵਿੱਚ ਘਰ 'ਚ ਕੌਣ ਕਾਲ ਕਰਦਾ, ਕੌਣ ਨਹੀਂ ਕਰਦਾ, ਕੀ ਹੈ ਕੀ ਨਹੀਂ ਹੈ। ਅਗਰ ਤੁਸੀਂ ਕੁਛ ਦਿਨਾਂ ਲਈ ਬਾਹਰ ਜਾ ਰਹੇ ਹੋ, ਤੁਹਾਡੀ ਐਬਸੈਂਟ ਦੇ ਵਿੱਚ ਕੋਈ ਬੈਲ ਵਜਾ ਕੇ ਚੱਲ ਜਾਂਦਾ, ਤੁਹਾਡੇ ਕੋਲ ਸਾਰੀ ਨੋਟੀਫਿਕੇਸ਼ਨ ਇਹਦੇ ਵਿੱਚ ਆਏਗੀ।